बिस्मिल्लाहिर्रहमानिर्रहीम अस्सलामु अलैकुम वेख रहे हो तुसी सारों की चैनल ते मैं तुहाडा मेज़बान शाहदेव वडैत जिला गुजरात पिंड सारों की सब तो पहला तुहाडे भरावां दा शुक्रिया जे जे भरा वीडियो वेखदे हो लाइक कर दो या कमेंट कर दो जिन्हां जिन्हां भरावां पिछली वीडियो ते सलाम आख्या वालेकुम सलाम जिहड़े नवे भरा वीडियो वेखदे हो पिओ चैनल नूं करिआ सबसक्राइब ते बैल आइकॉन दा बटन दूर दबाया जे ताकि साडी हर एक नवीं वीडियो तुहाडे भरावां तक आसानी पहुँच जाए। अज दी वीडियो कुछ इस तरह ने तारीख है 5 अप्रैल बरोज जुमातुल मुबारक 2024। वीडियो कुछ इस तरह ने भरा सिलसिलावार जहाँ वीडियो वेख दौ इस चीज़ को वाकफ हो जुमे तो सवाल आ दिन साड़ी गावं की वीडियो लगती है। अज की वीडियो चार गावं जड़ियाँ भरावान वहाँनिया ने नंबर नोट करा छा 0318 84 98 176। लोकेशन कुछ इस तरह ने गुजरात शहीद चौक तो जिहड़ा मुगवा रोड पैंदा तकरीबन 3 या 4 किलोमीटर अगे पिंड सारोगी है। जे मुगवा वाली साइड तो आ रहे हो तो 50 क्रॉस करदा सार अगे पिंड सारोगी है। जे किसी भरा ना समझ आए लोकेशन ना पता लगे नंबर ते राबता करके जो तुसी पुछ सकते हो। पिछली वीडियो जो जानवर सन वह वेख चुके ने उन्हां तारफ करा देना वा एक गां जिहड़ी है मुहम्मद नबील साहब ने बाहूचक पिंड है जिला गुजरांवाला एक गाँव उन्होंने लई है। एक आदल साहब ने मंडी बावलदीन तू एक गाँव उन्होंने लई है। एक गाँ जी गई है तलागंद जी पहले नंबर से वो चाचू उन्हों का नाम नहीं याद रहा अगर मैं कॉल उन्होंने कर लगे सा कॉल जी मेरी जी रिसीव नहीं की। एक गाँ जी नफीस गुजर साहब ने जिला सियालकोट तू एक गाँव उन्होंने लई है। चार ही जानवर सन चार जानवर वीडियो के विके ने। अज की वीडियो दो गावं जड़िया ने तैयार ने दो जड़िया ने वैड़ियाँ सूईया ने एक वैड़ी बहुत खूबसूरत विधि अंटीक पीस अज की वीडियो होंगे लवड़िया लविया वैड़ियाँ यंग खीरी चौगी छिगी इस नसल जनाब नसलदात वैड़ियाँ की खूबसूरत हो विधि चंकी हो विधि तो उम्र जी बड़ी चंकी है वैड़ियाँ की बई एक वैड़ी खीरी तो चौगी छिगी वैड़ी है कोई जवान वैड़ी नहीं ठीक है सारिया ही पहलना वैड़ बछिया हो ये जानवर जेड़े भरावां नूं पसंद आवे नंबर भरावां दस लिया ना किसी समझ आए मजीद लोकेशन की नंबर पर रबता करके पुछ सकते हो वैसे नंबर मेरा स्क्रीन दे वे बकाया। एक होर गल मेरे बारे में एक पोस्ट जरा ना वो भरावान शायद वेखी हो ठीक है वो दे बारे कोई जिक्र करना वा बेबुनियाद जी गल होंगी ना एवें ही एक बंदे नूं वेख्या कि ये टॉप ते इस वे जा रहा सारिआं नूं चैनलां नूं इहदा जिहड़ा ना वो हाई लैवल का काम है टिकटॉक ते भी यूट्यूब ते भी हर बंदे दे नां दे उत्ते सारों की चैनल ते शाहदेव वडैत दा नां है ठीक है। अल्लाह ताला दी जात जिन्हों इज्जत दे लेकिन कुछ लोग होंदे ने वो चाहते ने कि साढ़े तो क्यों लंघ गया ठीक है हसद करने आ जे इन्हां दी कमी कोई नहीं जिहड़ा बंदा भी उतां जाण लगदा उहदे ज़्यादा हसद करने आए होंदे ने ते घट उहदे दुआगो होंदे ने हसद करने आ लोग जिहड़े इन्हां दी मिसाल कुछ इस तरह ने उन्हां कुत्तियां दी तरह उन्हां दी जिहड़ी है ना उन्हां दे मन हिंद हुंदे ने जिहड़े कुत्ते हार लंघदे सवार दे जनाब पिछे दौड़न दे तो उहदे ते भौंकण दे कोई गड्डी ते होवे मोटरसाइकिल ते होवे या घोड़े ते होवे उहनूं कुत्ता पवेदा भी उहदे पिछे भी भजदा कि साडे ना उहदी रफ्तार जिहड़ी है तेज़ क्यों है पैदल जांदे बंदे नूं कदी भी जिहड़ा कुत्ता नहीं पैणगा जिहड़ा डग कुत्ता है। ये गल बड़ी जिहड़ी है ना नोट करिआ जे इह बड़ी पाएदार गल है ठीक है। दूजी गल जी है जे अगर कोई बंदे ना कोई मामला आवे इंजे बेबुनियाद तहरीर लिख के छड़ देनी उहदा कोई वजूद नहीं हुंदा जे अगर किसी बंदे नूं कोई मसला आवे मेरे मुँह ते आ गल नहीं कर सकता कि मैं उहनूं चुटला देना या उहदी गल नहीं सुननी पूरे पाकिस्तान दा मैं अपने चैनल ते खलो के गल पा करना मेरी वीडियो पाकिस्तान विच वी बाहर दे मुल्कां विच वी बंदियां वेखणी है पूरे अलानिया मेरा तौर जिहा ना उह मेरी गल है पूरे पाकिस्तान का कोई भी न्यूज़ चैनल होवे जिड्डा भी वड्डा न्यूज़ चैनल होवे उहनूं बुला ले जिस बंदे दी कोई मेरे नाल मसला है जिन्हें मेरे खिलाफ पोस्ट की थी उस बंदे नूं वाज़िया जिहड़ा ना वो ते खुला चैलेंज जिहड़ा मर्जी सू चैनल बुला ले उहदा सारा खर्चा मैं करांगा 2 लाख आवे 4 आवे 5 आवे खर्चा सारा मेरा होवेगा। बेशक वड्डा चैनल इस टाइम ARY न्यूज़ करालू लसन दा बेशक उहनूं बुला ले खर्चा सारा मेरा जे अगर वो बहस करने आ जे अगर उन्होंने मैं झूठा साबित होवां मैं चैनल ही अपना बंद कर दिया ठीक है। ये इन्ने लोग मैं सुनने आने वीडियो तो मेरा 10-20 हज़ार बंदा वेखने हुंदा
कोई है तो मैं नसन गल तो नसन नहीं लगा ठीक है। जिस टाइम गल्ला पै के होनी ने फिर समझ सारे भरावान रल जानी है कि बंदा सच्चा किड़ा है या झूठा किड़ा है। दो चार दिन का खुला टाइम है बंदा आ जाए सामने तो जे ना आवे तो फिर ये समझ लिया जे ये मेरे खिलाफ एक साजिश हुई है ठीक है। बकाया ना मैं किसी को गाल कढ़नी है ना वो खिलाफ को गल करनी जिते जिते पोस्ट थी मैं कोई कमेंट भी नहीं किया किसी बंद के बारे मैं ये समझदा ही नहीं कि मैं उसको जवाब दें। लेकिन जो बंद कई जेहन में आया कि बंदा ये बारे कोई गलत है हो ही है जो बंद नहीं जानते उन्होंने दिल में कोई मेरे बारे वसदा पैदा होया मेरी किरदार कशी हुई है उन्होंने मैं जवाब जरूर देना वो मेरा राइट बनना ठीक है। ये उस बंद मेरी आ वीडियो टुर जानी है मेरी वीडियो वेंदा भी है मेरे सामने आकर बैठ गल करे जो वो कोई मसला आवे तो गलत होया जुर्माना दया दे जिन्ना भी बंदे किसी आख्या ठीक है। ये भरावान का फैसला होना है बकाया जो खर्चा होया वो सारा वो भी मैं करा जो चैनल आए आना गलत साबित हो गया अपना चैनल ही बंद कर दें ठीक है। यह तहरीर तहर उन्होंने काम नहीं चलने उन को कमेंटा मेरे में आके आखिया तू बंदा गलत है मैं उन्होंने तस्लीम नहीं करता ना अकल वाले तस्लीम उन्होंने करते हैं निरे कमेंट में कोई तस्लीम नहीं करता ठीक है। चार पाँच सत्त बंदे जे मैं जानते ही नहीं सिर्फ मैं जनाब मेरी जिन्ना मेरे को माल नहीं ले एवें मैनू थले डिगण सट्टण की कोशिश कर रहे हैं वो मेरे बारे आ कमेंट लेन वो तस्लीम नहीं होने बह के सामने गल हो जिहड़ा फैसला भरावान किया मूँह तो गल हो जानी है बंदे जनाब जो तुहाडा आत्मी फैसला होया वो ही जनाब मनिया जाएगा। बकाया हूँ आने जानवर की तरफ अज की वीडियो जो मेरे जानवर होने वेख लैने तुसा अगे भी तुसा वेंदे हो तो अज भी वेख लैने जानवर सारे जे ना यंग होंगे तो बिल्कुल तंदुरुस्त तवाना होंगे। फिर एक होर गल मैं कभी यह नहीं किया भाई कई चैनल करते हैं रेट घट मांग के बंदे बुला के फिर आते हैं ओह जी इंज हो गया फिर रेट बढ़ा लेंगे ने कोई भी बंदा यह दस अड़े वे मैं अज तक चैनल रेट मंगे आवे तो फिर उस रेट को बधाया हो मेरा रेट उ शुक्र अल्लाह पाक की ज़ात जनाब जुम्मे तो सोमवार अज दो साल हो गए मैनू वीडियो लाद्या सारा माल विकता तो सारा चैनल मेरे से जाता है ठीक है। कोई भी ना जाकर मंडिया छंडिया तो कभी जानवर नहीं बेचा इतने अपने डेरे उत्ते ही बेचना जेडे बंद मेरे ना वरते हैं उन्होंने पता है मेरा तो जिन्हें नहीं वरते हैं उन्होंने जनाब मेरी जिमें मर्जी गलत पे कर पहले नंबर तो हूँ जी वैड़ी है वो बिस्मिला करने वैड़ी होगी मूँह चू चार दंद फ्रिजियन चोलस्तान जरा टच हो मूँह चू चौगी हो जसामत बड़ी है वेल बड़ी है रंग बड़ा प्यारा है थन बड़ा प्यारा लगे आ जानवर लिबास बड़ा करे दी ये पांच छे दिन लै जाती है सून में गड्डिया जानवर आए आ कोई पता नहीं होंगे एक दो दिन का अगर पिछा हो जाता है बकाया वेखन तकन जानवर का यह लगता भाई जाना तकरीबन वो पांच छे दिन लै जाती हम साहब हूं आओ जी मूँह की तसली करा दी वाजिया वेख लेना मूँह चू चार दंद की नजर आ गई हम साहब कोई भी वीडियो अज मेरी वीडियो में कोई भी जानवर जवान नहीं होगा सारे यंग जानवर होंगे खीरी चौगी छिगी वैड़ी हो जी वैड़ी तुम बेंदे हो पे तसली तुसा भरावान कर लेनी है शकल की थणा की मेरी गरंटी हो थण जानवर का गे आ गलत निकले जनाब जवाबदार होवे मैं तो कई बंद ने यह भी किया भाई जानवर बेशक मेरे ना मका लेने इतने सूप हो फिर लै देना कोई बंदिश नहीं कभी बनाई वे जानवर सुने वाला मियाँ ये जो कुछ तुहाडा ही है मैं सुने दिते ऐसी गुफ्तगू मेरी चैनल से कोई भी एक कट के बहा सकन भरा बड़ा प्यारा कद है वैड़ी का बड़ी जसामत है गर्मी ना करने वछी है मुल करने भावे का मैं कर देंदा सवा चार या बाद जायज रेट हो यह भरावान की जनाब मेरी ये होगा जो बंदे जानवरों को समझते हैं हर वीडियो से यह गल करना जो नहीं समझता उन्होंने मेरा कोई जनाब मेरी यह गल नहीं जो बंदे समझते हैं जानवरों का पता होगा जानवर का रेट की ये जो भरा बच्छी पसंद आवे 355,000 की मैं बच्छी दे दें लिबास तो एंड कार्ड की बच्छी है ये सून आई है कुछ दिन लै जाती बहुत प्यारी जी नसल हो वधी जिहड़ा भरा लै गया इंशाला चंगे लफ्ज़ां याद करना पांच छे सूए भी जाना वैड़ियां नूं पी लैना कोई टेंशन परेशानी नहीं होगी दुध देना है जानवर होने दे हम साहब पहले सून है जानवर विखा दे तो बाद सूईयां विखा दे दूसरे नंबर से जिहड़ी वैड़ी विखा दा वा मूँह चूहे चार दांदे भी बच्छी
ਬੈੜੀ ਦੀ ਹਾਈਟ ਵੇਖ ਲੈਣੀ ਹੈ, ਬੈੜੀ ਦੀ ਵੇਲ ਵੇਖ ਲੈਣੀ ਹੈ, ਬੈੜੀ ਦਾ ਜਿਸਮ ਵੇਖ ਲੈਣਾ। ਘੱਟ ਘੱਟ ਬੈੜੀਆਂ ਜਿਹੜੀਆਂ ਨੇ ਇਸ ਕੱਦ ਦੀਆਂ ਹੁੰਦੀਆਂ, ਮੂੰਹ 'ਚੋਂ ਚਾਰ ਦੰਦ ਹੋ ਕੇ ਨਾ, ਬਹੁਤ ਹੀ ਪਿਆਰਾ ਕੱਦ ਇਹਦਾ ਤੇ ਇਹਨੇ ਦੁੱਧ ਪੀਤੇ ਆ ਇਹਨਾਂ ਬੈੜੀਆਂ ਦੇ, ਤਾਂ ਇਹਨਾਂ ਜਿਸਮ ਇਹ ਬਣਾਏ ਨੇ ਇਸ ਉਮਰ ਵਿੱਚ ਹੋ ਕੇ। ਉੱਠਾ ਬੜਾ ਪਿਆਰਾ, ਸਿਰੀ ਬੜੀ ਪਿਆਰੀ, ਫਿਰ ਵੱਛੀ ਦੀ ਜਰਸੀ ਸਾਹੀਵਾਲ ਦਾ ਮਾੜਾ ਜਿਹਾ ਇਹਨੇ ਟੱਚ ਲਏ ਆ, ਖੂਬਸੂਰਤੀ ਦੀ ਇੰਤਹਾ ਹੋਵੇ ਦੀ। ਵੱਛੀ ਇਹ ਵੀ ਸੂਣ ਵਿੱਚ ਚਾਰ ਪੰਜ ਦਿਨ ਲੈ ਜਾਂਦੀ, ਥਣ ਵੇਖਣਾ ਬੜਾ ਪਿਆਰਾ ਇਹ ਜਿਉਂ ਸੂਈ ਵੱਛੀ ਥਣ ਜਿਹਾ ਨਾ, ਹੋਰ ਕਮਾਲ ਦਾ ਬਣਾਏ ਦੀ ਵੈੜੀ, ਗਰਮੀ ਤੋਂ ਪਾਕ ਸਾਫ਼ ਹੋਵੇ ਦੀ। ਫਿਰ ਵੱਛੀ ਥੋੜ੍ਹੀ ਜਿਹਾ ਨਾ ਉਹ ਜਾਨਵਰ ਜਿਹਾ ਨਵੀਂ ਥਾਂ 'ਤੇ ਆਉਂਦਾ, ਥੋੜ੍ਹਾ ਇੰਨਾ ਤਰਹਿ ਤਰੂ ਜਾਏ ਉਹਦਾ ਕੋਈ ਹਰਜ ਨਹੀਂ ਹੁੰਦਾ, ਪੂਰਾ ਲਿਆਓ ਜੀ ਆਮਾ ਸਾਹਿਬ। ਚਾਰ ਦੰਦ ਦੀ ਮੂੰਹ ਚੋਂ ਇੱਕ ਚੌਕ ਦਾ ਦੰਦ ਇਹਨੇ ਬਰਾਬਰ ਵੀ ਨਹੀਂ ਜੇ ਕੀਤਾ ਆਮਾ ਸਾਹਿਬ, ਪੂਰਾ ਜਿਹਾ ਨਜ਼ਰ ਆਇਆ ਉਸ ਵੇਲੇ ਦੱਸਿਆ ਜੀ, ਨਜ਼ਰ ਆ ਗਿਆ ਜੀ ਜੀ ਆ ਗਿਆ ਮੂੰਹ 'ਚੋਂ ਚਾਰ ਦੰਦ ਹੋਵੇ ਦੀ, ਇਹ ਚੌਕ ਦਾ ਇੱਕ ਦੰਦ ਬਰਾਬਰ ਵੀ ਨਹੀਂ ਕੀਤਾ, ਕੰਨੀਆਂ ਦੇ ਦੋ ਦੋ ਦੰਦ ਖੜੇ ਹੋਣਦੇ। ਕੋਈ ਵੀ ਜਾਨਵਰ ਜਿਹਾ ਦੱਸਾਂ ਚੌਗੀ ਇਹ ਛਿੱਕੀ ਨਿਕਲੇ ਤਾਂ ਵੀ ਵੈੜੀ ਫਰੀ ਦੇ ਦਿਆਂ। ਇਹ ਜਿਹੜੇ ਭਰਾ ਨੂੰ ਇਹ ਵੈੜੀ ਪਸੰਦ ਆਵੇ, ਮੁੱਲ ਕਰਨ ਨੂੰ ਭਾਵੇਂ ਦਾ ਜਿੰਨਾ ਮਰਜ਼ੀ ਕਰਦੇ ਹਾਂ, ਇਹਦਾ ਕੱਦ ਵੇਖ ਲੈਣਾ, ਇਹਦੀ ਨਸਲ ਵੇਖ ਲੈਣੀ, ਇਹਦਾ ਥਣ ਪੱਲਾ ਵੇਖ ਲੈਣਾ। ਵੱਛੀ ਕਿਤੇ ਹੋਰ ਹੁੰਦੀ ਤਾਂ ਮੁੱਲ ਇਹਦਾ ਜ਼ਿਆਦਾ ਹੋਣਾ ਸੀ। ਜਿਹੜੇ ਭਰਾ ਨੂੰ ਇਹ ਵੈੜੀ ਪਸੰਦ ਆਵੇ, 3,65,000 ਦੀ ਮੈਂ ਵੱਛੀ ਦੇਖਣਾ ਦਾ। ਤੀਸਰੇ ਨੰਬਰ ਜਿਹੜੀ ਵੈੜੀ ਵਹਾਂਗਾ ਵਾਂ, ਜਰਸੀ ਦੇ ਚੋਲਸਤਾਨ ਦਾ ਟੱਚ ਏ, ਪਰਸੋਂ ਦੀ ਇਹ ਸੂਈ ਏ, ਇਸ ਵੈੜੀ ਕੋਲ ਹਾਜ਼ਰ ਮੌਕਿਆ ਜਿਹੜਾ ਨਾ ਉਹ 12-13 ਲੀਟਰ ਬੋਲਾ ਵਧਾ, ਨਾ ਹੋਵੇ ਤਾਂ ਵੀ ਵੈੜੀ ਜਨਾਬ ਫਰੀ ਦੇ ਦਿਆਂ ਦਾ। ਇਹ ਬਗੈਰ ਬੱਚੇ ਤੋਂ ਮੈਂ ਉਹ ਉੱਥੇ ਕਰਕੇ ਜਨਾਬ ਇਹਦੇ ਥੱਲੇ ਬਹਿਣਾ, ਵੱਛੀ ਲੱਤ ਵੀ ਚਾਹੀਦੇ ਤਾਂ ਵੀ ਜਨਾਬ ਸਾਡੀ ਹੋਵੇ ਦੀ, ਮੂੰਹ 'ਚ ਹੋਵੇ ਦੀ, 6 ਦੇ ਦੰਦੇ ਬਰਾਬਰ ਵੀ ਕਰਦੀ ਹੈ ਪਹਿਲਣ ਵੈੜੀ, ਇਹ 6 ਦੇ ਦੰਦ ਬਰਾਬਰ ਵੀ ਕਰਦੀ ਹੈ। ਦੋ ਚੌਗੀਆਂ ਨੇ, ਇੱਕ ਜਿਹੜੀ ਉਹ 6 ਦੇ ਦੰਦ ਜਿਹੜਾ ਬਰਾਬਰ ਵੀ ਕਰਦੀ ਹੈ, ਇੱਕ ਮੂੰਹ 'ਚੋਂ ਖੀਰੀ ਹੈ। ਕੀ ਹਾਲ ਹਾਲ ਆ ਸਾਹਿਬ, ਠੀਕ ਹੋ ਰਹੀ ਹੈ? ਇਸ ਤਰ੍ਹਾਂ ਦੀ ਸੌ ਸੀ ਲੋ ਵਧੀ ਬੱਚਾ, ਉਹ ਜਾਂ ਦੂਰ ਵਧੇ ਆ, ਇੱਥੇ ਬਹਿ ਕੇ ਥੱਲੇ ਸਾਰੀ ਵੈੜੀ ਚੋਹਣੀ ਹੈ, ਵੈੜੀ ਲੱਤ ਵੀ ਚਾਹੇ ਤਾਂ ਵੀ ਵੈੜੀ ਸਾਡੀ ਹੈ ਵਧੀ। 12-13 ਲੀਟਰ ਇਹਦੇ ਕੋਲ ਹਾਜ਼ਰ ਮੌਕਿਆ, ਬੋਲਾ ਨਾ ਹੋਵੇ ਮੱਛੀ ਤਾਂ ਵੀ ਸਾਡੀ ਹੈ ਵਧੀ। ਵੈੜੀ ਦੀ ਜਸਾਮਤ ਬੜੀ ਹੈ, ਵੈੜੀ ਦਾ ਥਣ ਬੜਾ ਪਿਆਰਾ, ਵੈੜੀ ਦੀ ਨਸਲ ਚੰਗੀ ਹੈ, ਗਰਮੀ ਨਹੀਂ ਕਰਨੀ ਆਈ, ਥੱਲੇ ਲਿਆ ਮੱਛਾ, ਮੁੱਲ ਕਰਨ ਨੂੰ ਭਾਵੇਂ ਇਹਦਾ ਵੀ ਜਿੰਨਾ ਮਰਜ਼ੀ ਕਰ ਦਈਏ। ਆਦਰ ਸਾਹਿਬ ਸੁਣਾਓ, ਤੁਸੀਂ ਜਨਾਬ ਇੱਕ ਕੁਦਰਤੀ ਤੌਰ 'ਤੇ ਆ ਗਏ ਤਾਂ ਤੁਹਾਡਾ ਵੀ ਇੰਟਰਵਿਊ ਜਨਾਬ ਇਹਦੇ ਵੀਡੀਓ ਵਿੱਚ ਹੋਣਾ, ਠੀਕ ਹੈ? ਦੇ ਦਿਓ ਤਾਂ ਕਿ ਨਹੀਂ, ਇਸ ਤਰ੍ਹਾਂ ਦੀ ਵੱਛੀ ਹੋਵੇ ਜੀ, ਸੌ ਸੀਲ ਅਤੇ ਚੁਆਈ ਜਿਹੜੀ ਹੈ ਨਾ ਇਸ ਤਰ੍ਹਾਂ ਦੀ ਹੋਵੇ ਜੀ, ਦੁੱਧ ਦੀ ਰੰਗਤ ਹੋਵੇ ਦੀ ਬਿਲਕੁਲ ਚਿੱਟੀ, ਆਮਾ ਸਾਹਿਬ ਵੀਡੀਓ ਕਿੰਨਾ ਟਾਈਮ ਹੋ ਗਿਆ? ਵੀਡੀਓ 13 ਮਿੰਟ ਦੀ ਹੋ ਗਈ। ਆ ਸਾਰੀ ਚੋਕ ਹੈ ਵਿਵਹਾਰਣੀ ਸੀ ਬੱਚੀ, ਸਿਰਫ ਹੁਣ ਟਾਈਮ ਥੋੜ੍ਹਾ ਜ਼ਿਆਦਾ ਟਾਈਮ ਲੈ ਲਿਆ ਭਰਾਵਾਂ ਦਾ, ਵੀਡੀਓ ਅਪਲੋਡ ਹੁੰਦਾ ਵੀ ਜ਼ਿਆਦਾ ਟਾਈਮ ਲੱਗ ਜਾਂਦਾ, ਜਿਹੜਾ ਦੁੱਧ ਦੱਸਿਆ ਉਹ ਨਾ ਆਇਆ ਤਾਂ ਜਨਾਬ ਅਸੀਂ ਜਵਾਬਦਾਰ ਹੋਵਾਂਗੇ, ਬੇਸ਼ੱਕ ਇੱਥੇ ਲਿਬਾਸ ਦੇ ਪੈਰ ਧਰ ਕੇ ਉੱਤੇ ਬੱਚੀ 'ਤੇ ਚੜ ਜਾਓ, ਹੋਰ ਇਹਦੇ ਨਾਲ ਆਮਾ ਸਾਹਿਬ ਬੁਰਾ ਭਾਓ ਜੀ, ਇਹ ਨਾਲ ਸੁੰਭ ਜਿਹਾ ਇਹਦਾ ਅੱਗੇ ਨਿਸ਼ਾਨ ਵੀ ਕੋਈ ਨਹੀਂ, ਇਹਦੇ ਵਿੱਚੋਂ ਕੋਈ ਧਾਰ ਵੀ ਆਵੇ, ਕੋਈ ਸੁੰਭ ਮਾੜਾ ਜਿਹਾ ਵੀ ਛਿਟਕਾ ਵੀ ਆਏ ਤਾਂ ਵੀ ਮੱਛੀ ਫਰੀ ਦੇ ਦਿਆਂਗੇ। ਚੁਆਈ ਜਿਹੜੀ ਇਸ ਤਰ੍ਹਾਂ ਦੀ ਹੋਵੇ ਦੀ, ਥਣ ਬੜਾ ਕਮਾਲ ਦਾ ਲੱਗਿਆ, ਕਾਲੇ ਸ਼ਾਹ ਥਣ ਲੱਗੇ ਨੇ ਫਿਰ, ਅਤੇ ਜਿਸਮ ਬੜਾ ਪਿਆਰਾ ਵੈੜੀ ਦਾ, ਗਰਮੀ ਨਾ ਕਰਨੀ ਆਈ, ਚੁਆਈ ਚੱਕ ਕਰਾਈ ਭਾਈ ਜਾਨ, ਚੁਆਈ ਆ ਜਾਓ ਜੀ ਚੋਣੀ 'ਚ ਚੋ ਛੜੋ, ਇਹਦੀ ਵੀਡੀਓ ਨਹੀਂ ਬਣਾਈ ਜਿਹੜੀ ਠੀਕ ਠਾਕ ਦਿਲਾਣੀ, ਬਸ ਚਲੋ ਧਾਰ ਮਾਰ ਕੇ ਵਿਖਾ ਦਿੱਤੇ, ਜਿਸ ਤਰ੍ਹਾਂ ਦਾ ਥਣ ਲੱਗਿਆ ਨਾ ਚੁਆਈ ਵੀ ਉਸ ਤਰ੍ਹਾਂ ਦੀ ਹੋਵੇ ਦੀ, ਗੱਲ 'ਚ ਫਰਕ ਨਹੀਂ ਹੋਊਗਾ ਸਾਡੇ 'ਚ, ਛੱਡੋ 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 ਅੱਗੋਂ ਥਣ ਸਾਫ਼ ਸੁਕਾ, ਪਾਣੀ ਬਿਛਾ ਕੇ ਲਿਆਓ। ਇਹ ਜਿਹੜੇ ਭਰਾ ਨੂੰ ਵੱਛੀ ਪਸੰਦ ਆਵੇ, ਮੁੱਲ ਕਰਨ ਨੂੰ ਭਾਵੇਂ ਇਹਦਾ ਜਿੰਨਾ ਮਰਜ਼ੀ ਕਰਦੇ ਹਾਂ, ਫਾਈਨਲ ਜਿਹਾ ਨਾ ਵੈੜੀ ਉਹ
3,65,000 ਦੀ ਇਹ ਵੀ ਜਿਹੜੇ ਭਰਾ ਨੂੰ ਪਸੰਦ ਆਵੇ ਗਾੜੀ ਦੇ ਰਿਆਂ ਦਾ ਕਿਉਂ ਸੌਦੀ ਪਾ ਰਹੇ ਬੱਚੀ ਛੱਡੋ ਨਹੀਂ ਛੱਡੋ ਪੂਰਾ ਵਹਾਉ ਜੀ ਨਰਮ ਧਾਰ ਹੋਵੇ ਦੀ ਬਿਸ਼ਾ ਕੋਈ 5-7 ਸਾਲ ਦਾ ਬੱਚਾ ਵੀ ਬਹਿ ਕੇ ਚੋਲ ਥਣ ਫੜ ਸਕਦਾ ਹੋਵੇ ਚੁਆਈ ਉਹ ਵੀ ਬੰਦਾ ਕਰ ਲੈਦਾ ਦੁੱਧ ਜਨਾਬ ਕੋਈ ਬੰਦਾ ਜਜਮੈਂਟ ਨਹੀਂ ਕਰਨ ਲੱਗਾ ਕਿ ਦੁੱਧ ਗਾਂ ਦਾ ਜਾਂ ਮੱਝ ਦਾ ਇਸ ਤਰ੍ਹਾਂ ਦਾ ਵੱਛੀ ਦਾ ਦੁੱਧ ਹੋਵੇ ਦਾ ਪੋਲੇ ਤੇ ਮੋਟੇ ਚੁਆ ਹੁੰਦੇ ਵੱਛੀ ਦੇ ਤੇ ਗੁੱਲ ਫਿਰ ਮਾਸ਼ਾਅੱਲਾ ਵੇਖਣੇ ਨੇ ਕੱਲੇ ਕੱਲੇ ਪੀੜੀ ਦੇ ਭਾਵੇਂ ਹਾਰ ਲੱਗੇ ਨੇ ਤੇ ਮੁੱਠ ਭਰ ਥਾਣ ਨੇ ਵੱਛੀ ਦੇ ਦੁੱਧ ਵੀ ਚਿੱਟਾ ਉਹਨਾਂ ਲਿਆਓ ਜੀ ਮੂੰਹ ਚ ਵੀ ਚੱਕਰਾ ਜਿਹਦਾ ਮੂੰਹ ਨਹੀਂ ਚੱਕਰਾ ਆ ਮੂੰਹ ਚ ਵੇਖ ਲੈਣੀ ਹੈ ਛਿੱਕ ਦੇ ਦੰਦ ਆ ਬਰਾਬਰ ਵੀ ਕਰਦੀ ਏ ਕੰਨੀਆਂ ਦਾ ਦੰਦ ਜਿਹਾ ਇਹਨੇ ਰੱਖ ਦੋਤੇ ਆ ਅਮ ਥਮ ਨਜ਼ਰ ਆਇਆ ਪਹਿਲਣ ਵੱਛੀ ਹੋਵੇ ਦੀ ਇਹ ਵੀ ਲਿਆਓ ਜੀ ਹਮਾ ਸਾਹਿਬ ਜਿਹੜੀ ਅੱਜ ਦੀ ਲਾਸਟ ਵੀਡੀਓ ਚ ਅਨਮੋਲ ਤੋਹਫਾ ਲੱਗਣਾ ਹੈ ਮੂੰਹ ਚ ਹੋਵੇ ਦੀ ਖੀਰੀ ਵੱਛੀ ਇਹਦੀ ਉਮਰ ਵੇਖ ਲੈਣੀ ਹੈ ਮੂੰਹ ਚ ਖੀਰੀ ਹੋ ਕੇ ਇਹਦੀ ਹਾਈਟ ਵੇਖ ਲੈਣੀ ਇਹਦੀ ਵੇਲ ਵੇਖ ਲੈਣੀ ਹੈ ਨਸਲ ਬਾਦ ਹੋਵੇ ਦੀ ਪੂਰੀ ਮੋਟ ਮਿਲੀਅਨ ਫੇਸ ਹੈ ਥੱਲੇ ਦੇ ਵੱਛੀ ਹੈ ਰਾਤ ਦੀ ਹੈ ਸੂਈ ਇਹ ਥੱਲੇ ਦੇ ਵੱਛੀ ਸੀਲ ਸਾਊ ਜਿਹੜੀ ਹੈ ਮਾਸ਼ਾਅੱਲਾ ਇਸ ਤਰ੍ਹਾਂ ਦੀ ਹੋਵੇ ਦੀ ਪਹਿਲਣ ਵੱਛੀ ਹੋ ਕੇ ਇਸ ਤਰ੍ਹਾਂ ਦੀ ਸੀਲ ਸਾਊ ਹੋਵੇ ਹਮ ਸਾਹਿਬ ਇੱਕ ਮਿੰਟ ਦੂਰ ਕਰਾਏਗਾ ਇਸ ਤਰ੍ਹਾਂ ਦੀ ਵੱਛੀ ਸੀਲ ਸਾਊ ਹੋਵੇ ਬਸ ਪੁੱਤਰ ਇਹਨੂੰ ਕੋਈ ਵੰਗੇ ਛੰਗੇ ਦੀ ਜ਼ਰੂਰਤ ਪਈ ਆ ਕੇ ਭਰਾਵਾਂ ਤਸੱਲੀ ਕਰਨੀ ਹੈ ਜੇ ਆ ਕੇ ਜ਼ਰੂਰਤ ਵੰਗੇ ਦੀ ਪਈ ਤਾਂ ਤਾਂ ਵੀ ਵੱਛੀ ਫਰੀ ਦੇ ਦਿਆਂਗਾ ਪੂਰਾ ਲਿਆਓ ਜੀ ਇਹਦੀ ਉਮਰ ਵਿਖਾਓ ਜੀ ਬਸ ਪੁੱਤਰ ਕੀ ਕਰਨੀ ਹੈਲੋ ਬਸ ਬੱਚਿਆ ਅਮਾ ਸਾਹਿਬ ਨਜ਼ਰ ਆ ਗਈ ਜੀ ਆ ਗਈ ਮੂੰਹ ਚ ਖੀਰੀ ਹੋਵੇ ਦੀ ਦੋ ਦਿਨ ਦੰਦ ਵੇਈਏ ਇਹਨੇ ਸੱਟੇ ਵੀ ਨਹੀਂ ਇਹਦੀ ਇਹ ਉਮਰ 2.5 ਸਾਲ ਵੀ ਪੂਰੀ ਨਹੀਂ ਹੋਈ ਬੱਚੀ ਦੀ ਇਹਦੀ ਖੂਬਸੂਰਤੀ ਚੈੱਕ ਕਰਨੀ ਹੈ ਥਣ ਜਿਹਾ ਨਾ ਜਿਉਂ ਜਿਉਂ ਇਹਦੀਆਂ ਚੁਆਈਆਂ ਹੁੰਦੀਆਂ ਹੈਗੀਆਂ ਥਣ ਹੋਰ ਖੂਬਸੂਰਤ ਬਣਾਉਂਦੀ ਜੀ ਜਾਏਦੀ ਇਹਦੀ ਰਾਧੀ ਹੈ ਸੂਈ ਹੈ ਫਕਤ ਇਹਦੀਆਂ ਦੋ ਚੁਆਈਆਂ ਹੈਗੀਆਂ ਨੇ ਥਣ ਬੜਾ ਪਿਆਰਾ ਲਿਬਾਸ ਬੜਾ ਦੁੱਧ ਇਨਸ਼ਾਲਾ ਜਿਹਾ ਨਾ ਮੈਂ ਆਖਾਂ ਇਹ 20 ਕਿਲੋ ਕਰੇ ਦੀ ਉਹ ਨਹੀਂ 15-16 ਕਿਲੋ ਕੰਨ ਬੰਨ ਕੇ ਵੱਛੀ ਭੈਣ ਦੁੱਧ ਦੇ ਦੀ ਲੂਈ ਬਰੀਕ ਜਸਾਮਤ ਬੜੀ ਗਰਮੀ ਨਹੀਂ ਕਰਨੇ ਆਈ ਵੱਛੀ ਏ ਮੋਟ ਬਿਲੀਅਨ ਫੇਸ ਹੈ ਵੱਛੀ ਦਾ ਥੱਲੇ ਵੀ ਵੱਛੀ ਫਿਰ ਇਹ ਜਿਹੜੇ ਭਰਾ ਨੂੰ ਵੈੜੀ ਪਸੰਦ ਆਵੇ ਮੁੱਲ ਕਰਨੇ ਨੂੰ ਭਾਵੇਂ ਵੈੜੀ ਦਾ ਮੈਂ ਕਰ ਰਹਿਣਾ ਜਿੰਨਾ ਮਰਜ਼ੀ ਇਹ ਜਿਹੜੇ ਭਰਾ ਨੂੰ ਵੱਛੀ ਪਸੰਦ ਆਵੇ 3,80,000 ਦੀ ਵੈੜੀ ਦੇਣੀ ਹੈ ਇਹਦੀ ਉਮਰ ਵੀ ਵੇਖ ਲੈਣੀ ਹੈ ਇਹਦਾ ਹੁਸਨ ਵੀ ਵੇਖ ਲੈਣਾ ਇਹਦੀ ਨਸਲ ਵੀ ਵੇਖ ਲੈਣੀ ਜਰਸੀ ਫਰੀਦੀਅਨ ਕਰਾਸ ਵਿੱਚ ਹੈ ਵੱਛੀ ਗੁੱਲ ਮਾਸ਼ਾਅੱਲਾ ਇਹਨੂੰ ਕਾਇਆ ਲੱਗੇ ਇਹਨੇ ਤਾਂ ਬੜਾ ਪਿਆਰਾ ਇਹਨੂੰ ਥਣ ਲੱਗੇ ਆ ਜਾਨਵਰ ਦੀ ਪੂਰੀ ਜਿਹੜੀ ਹੈ ਨਾ ਜਸਾਮਤ ਦੀ ਇੱਕ ਵਾਰੀ ਜੇ ਆ ਨਾ ਉਹ ਨਜ਼ਰ ਦੁੜਾਇਆ ਕਰੋ ਵੈੜੀ ਦੀ ਵੇਲ ਹੱਡੀ ਪੁੱਠਾ ਜਸਾਮਤ ਇਹਦੀ ਬੰਦਰ ਵੇਖਣੀ ਹੈ ਜਾਨਵਰ ਦੀ ਕਿਸ ਤਰ੍ਹਾਂ ਦੀ ਇਹ ਜਿਵੇਂ ਦਾ ਸਾਡਾ ਕੰਮ ਅਲਹਮਦੁਲਿਲਾ ਚੱਲੇ ਆ ਜਾਨਵਰ ਮੈਂ ਹਰ ਵੀਡੀਓ 'ਚ 20-20 ਵੇਚਣੇ ਹੁਣ ਤਾਂ ਵੀ ਵੇਚ ਸਕਣਾ ਲੇਕਿਨ ਆ ਬੜੇ ਪਰਖ ਪਰਖ ਕੇ ਤਾਂ ਬੜੇ ਜਨਾਬ ਆ ਦਾਣੇ ਚੁਣ ਚੁਣ ਕੇ ਲਿਆ ਵੀ ਦੇ ਨੇ ਅੱਜ ਜਿਵੇਂ ਪੂਰਾ ਕ੍ਰਿਕਟ ਇਕੱਠਾ ਕਰਨਾ ਹੋਵੇ ਤਾਂ ਸ਼ਾਮਾਂ ਨੂੰ 50 ਵੀ ਗਾਵਾਂ ਇਕੱਠੀਆਂ ਕਰ ਲੈਂਦੀਆਂ ਕਿਹੜਾ ਗਾਵਾਂ ਦੀ ਕਮੀ ਹੈ ਕੋਈ ਸਿਰਫ ਜੇ ਵਿਆਹ ਦੀਆਂ ਵੱਛੀਆਂ ਲਿਆ ਵੀ ਜੇ ਉਮਰ ਚੰਗੀਆਂ ਆਈਆਂ ਤਾਂ ਫਿਰ ਆ 4-5 ਆਉਂਦੀਆਂ ਨੇ ਹਰ ਵੀਡੀਓ ਦੇ ਇਹ ਜਿਹੜੇ ਭਰਾ ਨੂੰ ਵੱਛੀ ਪਸੰਦ ਆਵੇ 3,80,000 ਦੀ ਮੈਂ ਵੈੜੀ ਦੇ ਦਿੰਦਾ ਫਾਈਨਲ ਇਹ ਰਾਤ ਦੀ ਸੂਈ ਹੈ ਜਿਸ ਤਰ੍ਹਾਂ ਮੇਰੀਆਂ ਚੁਆਈਆਂ ਹੋਣੀਆਂ ਨੇ ਕੋ 2-4 ਦਿਨ ਤਾਂ ਫਿਰ ਲਿਬਾਸ ਇਹ ਜਨਾਬ ਹੋਰ ਮਜ਼ੀਦ ਖੋਲੇ ਦੀ ਵਕਤੀ ਤੌਰ ਇਹਦਾ ਕੋਈ ਜਿਹਾ ਬੋਲਾ ਨਾ ਉਹ 8 ਕਿਲੋ ਬੋਲੇ ਦੀ ਗਰੰਟੀ ਹੋਵੇ ਜੀ ਆ ਬੜਾ ਨਹੀਂ ਮੈਂ ਦੱਸਣਾ ਸੁਣਿਆ ਸਾਰੀ 22 ਕਿਲੋ ਦਿੰਦੀ ਹੈ ਜੋ ਹੋਵੇ ਦਾ ਜਾਨਵਰ ਉਹ ਹੀ ਦੱਸਾਂਗਾ ਮੈਂ ਤੇ 11 ਲੱਖ ਦਾ ਜਾਨਵਰ ਇੱਥੇ ਗਾਂ ਵਿੱਚ ਹੀ ਹੈ ਨਗਦ ਨੈੱਟ ਕੈਸ਼ ਤੇ 11 ਕਿਲੋ ਬੋਲਾ ਦੱਸ ਕੇ ਜੇ ਦੱਸਣਾ ਹੁੰਦਾ ਤਾਂ ਉਹਦਾ 50-55 ਕਿਲੋ ਦੇ ਲੈਣਾ ਉਹ ਦੱਸ ਲੈਣਾ ਸੀ ਅਸਲਾਮ ਵਾਲੇਕਮ ਜੀ ਆਦ ਸਾਹਿਬ ਸੁਣਾਓ ਯਾਰ ਭਾਈ ਸੁਣਾਓ ਠੀਕ ਹੋ ਯਾਰ
वीडियो बना रहा था मैं बहुत ज्यादा टाइम है। आदल साहब केड़ा पिंड जी? लद्दा सदा पिंड। चलो तुसी उत्ते एक आ गए हो एक साहब नहीं पहला तेरे दसो आज किन्ने जानवर मेरे को ला गए होंदा ਅਸੀਂ ਹੁਣ ਤੱਕ ਕੋਈ ਤਿੰਨ ਲੈ ਗਏ ਚਾਰ ਨਿਕਾਲ ਤਿੰਨ ਚਾਰ ਅੱਜ ਵੀ ਗਾਂ ਹੀ ਲੈਣਾ ਜੇ ਅੱਜ ਵੀ ਗਾਂ ਹੀ ਲੈਣਾ ਚਲੋ ਪਸੰਦ ਆਵੇ ਜਾਂ ਨਾ ਆਵੇ ਉਹ ਗੱਲ ਬਾਅਦ ਦੀ ਇਸ ਤਰ੍ਹਾਂ ਹੀ ਪਹਿਲਾਂ ਤੇ ਮੈਂ ਚਲੋ ਤੁਹਾਨੂੰ ਕਸਮ ਕਰਾਂ ਵੀ ਨਹੀਂ ਚਕਾਣਾ ਪਰ ਬੰਦੇ ਆਹਣਾ ਹੁੰਦੇ ਹੀ ਮਾਹ ਰਮਜ਼ਾਨ ਦਾ ਮਹੀਨਾ ਝੂਠ ਮਾਰਨੇ ਜ਼ਰੂਰਤ ਕੋਈ ਨਹੀਂ ਮੁਸਲਮਾਨ ਬੰਦੇ ਵਾਸਤੇ ਇਹਨਾਂ ਨੂੰ ਜਾਣਦੇ ਲੱਦੇ ਸੱਦੇ ਦੇ ਪਿੰਡ ਦੇ ਬੰਦੇ ਬਾਈ ਇਹ ਲੱਦੇ ਸੱਦੇ ਦੇ ਬੰਦੇ ਨੇ ਤੇ ਜਾਨਵਰ ਜਿੰਨੇ ਵੀ ਇਹਨਾਂ ਖੜੇ ਨੇ ਕੋਈ ਕਿਸੇ ਦੀ ਬਾਤ ਚੜਾ ਕੇ ਗੱਲ ਕੀਤੀ ਹੋਵੇ ਨਹੀਂ ਨਹੀਂ ਕੋਈ ਕੋਈ ਦਾਦ ਪਾਣੀ ਕੋਈ ਕੱਖ ਨਹੀਂ ਸਾਨੂੰ ਤਾਂ ਅਜੇ ਤੱਕ ਇੱਕ ਵਿੱਚ ਵੀ ਨੁਕਸਾਨ ਨਹੀਂ ਹੋਇਆ ਮੈਂ ਇਹਨਾਂ ਨੂੰ ਜਾਨਵਰ ਦਿੱਤੇ ਨੇ 5-5 ਲੱਖ ਦੀਆਂ ਵੀ ਗਾਵਾਂ ਦਿੱਤੀਆਂ ਨੇ ਤੇ ਕੁਝ ਕੁਝ ਦਿਨ ਲੈਂਦੀਆਂ ਆਪਣੇ ਕੋਲ ਬਣੀਆਂ ਨੇ ਇਹਨੂੰ ਆਖਿਆ ਜਿਸ ਟਾਈਮ ਜਾਨਵਰ ਸੂਪ ਹੈ ਉਸ ਟਾਈਮ ਲੈ ਜਾ ਗਏ ਆ ਵੀ ਘਰ ਮਸਲਾ ਬਣਿਆ ਤਾਂ ਵੀ ਮੈਂ ਜ਼ਿੰਮੇਦਾਰ ਆ ਚਲੋ ਜਾ ਕੇ 5-10 ਦਿਨ ਬਾਅਦ ਜਾਨਵਰ ਨੂੰ ਬਣ ਜੇ ਤੇ ਫਿਰ ਹਰ ਬੰਦੇ ਚੱਕ ਲੈ ਵੀ ਯਾਰ ਇਹ ਸਾਡੇ ਕੋਲ ਆ ਕੇ ਮਸਲਾ ਬਣਿਆ ਕੀ ਹਾਲ ਹੈ ਇਹਨਾਂ ਭਾਈਰਾਂ ਨੇ ਮੈਨੂੰ ਕਾਲ ਕੀਤੀ ਇਹ ਸਵੇਰ ਨਾ ਆ ਜਾਨਵਰ ਇੱਕ ਲੈਣਾ ਤੇ ਨਾ ਆ ਭਾਈਓ ਪੋਸਟ ਵਾਲੀ ਕੀ ਗੱਲ ਹੈ ਕਿਉਂ ਭਾਜਨ ਜੀ ਠੀਕ ਹੋ ਮੈਂ ਕਿਹਾ ਇੱਕ ਫੁਆ ਦੀ ਗੱਲ ਹੈ ਉਹ ਬੰਦੇ ਜਿਹੜੇ ਨੇ ਗੱਲਾਂ ਕਰਦੇ ਰਹਿੰਦੇ ਨੇ ਜਿਹੜਾ ਮੇਰੇ ਕੋਲ ਮਾਲ ਜਾਲ ਲੈਂਦੇ ਨੇ ਉਹਨਾਂ ਨੂੰ ਪਤਾ ਹੈ ਭਾਈ ਇਹ ਬੰਦਾ ਕਿਸ ਤਰ੍ਹਾਂ ਦਾ ਜਿਹੜਾ ਬੰਦਾ ਵਰਦਦਾ ਉਹਨੂੰ ਹੀ ਪਤਾ ਨਾ ਇਹ ਬੰਦੇ ਦਾ ਹਲਾਕ ਕੀ ਉਹਦਾ ਕਾਰੋਬਾਰ ਕੀ ਜੀ ਜੀ ਤੇ ਉਂਝ ਜਿਹੜੀ ਹੈ ਨਾ ਤੁਮਤਾਂ ਉਹ ਪੰਗਮਰਾਂ ਤੋਂ ਲੈ ਕੇ ਹੁਣ ਤੱਕ ਹਾਂਜੀ ਇਹ ਲੱਗਦੀਆਂ ਰਹੀਆਂ ਨੇ ਤੇ ਬੰਦਿਆਂ ਤੇ ਲੱਗਦੀਆਂ ਵੀ ਰਹੀਆਂ ਜਿਹੜਾ ਬੰਦੇ ਜਿੰਨੇ ਜ਼ਿਆਦਾ ਫਾਲੋਅਰ ਉਹਦੇ ਉਹਨੇ ਜ਼ਿਆਦਾ ਹਿੱਟ ਵੀ ਨਾਲੇ 5-6 ਜ਼ਿਲ੍ਹਿਆਂ ਵਿੱਚ ਅਸੀਂ ਮਾਲ ਜਨਾਬ ਖਰੀਦਨੇ ਆ ਕੋਈ ਭਰਾ ਦੱਸੜੇ ਅਸੀਂ ਗਲਤ ਡੰਗਰ ਕਿਸੇ ਕੋ ਲੈਂਦੇ ਹੋਈਏ ਟਿਸ਼ੂ ਹੀ ਉਹ ਵੀ ਵੀਡੀਓ ਵੇਂਦੇ ਨੇ साफ सुथरा जनाब जानवर लईदा पैसे नगद जनाब दे के लईदा तो गलत माल नहीं बंदा खरीद जिना को माल पिछे इनी देर दे लिया ओ बंदा भी कोई दस साढ़े भाई साढ़े इन्हें आंदा है फिर किता साढ़े को आके जानवर खराब ही होए ने अगा किसी बंदे खराब नहीं दिता तो पिछले दे पैसे दिते ने आ राणे ने जनाब इत्थे दे सालम दे जी ठीक है राणा नसीर उहनां दी वीडियो भी चलदी उहनां को 7 लाख दी गां मैं लई सी दूसरे दिन गां सुई दी दो थानों ने अगले को नहीं कढे 5 लाख रुपया उन्होंने दिया यार 2 लाख रुपया रहा मानदार की गल 100 रुपया भी उन्होंने नहीं दया यह नसीब मुकद्र भी होंगे ने बंदे के पिछू हूँ बंदा लै भी चीज अगू जाके कोई वाधा घाटा हो जाए कोई बंद सबर करना चाहिए सिरे तो 5 नहीं रख लेने जिन्हें नफे नुकसान अल्लाह की दात को ਤੇ ਉਹ ਜਾਨਵਰ ਜਿਹਦੇ 2 ਥਣ ਨਿਸ਼ਾਨ ਨਿਕਲੇ ਉਹ ਵੀਡੀਓ ਵਿੱਚ ਵੀ ਦਾ ਜ਼ਿਕਰ ਕੀਤਾ ਸੀ ਵੀ ਦਿੱਤੀ ਏ ਤੇ ਦੱਸ ਕੇ ਦਿੱਤੀ ਏ ਵੀ 2 ਥਣ ਨਿਕਾਈ ਨੇ ਅਸਾਂ ਉਹ ਵੀ ਨਫਾ ਨਾ ਦਿੱਤੀ ਏ ਸਾਨੂੰ ਰੱਬ ਨਫਾ ਦੇਣਾ ਸੀ ਉਹਨਾਂ ਨੂੰ ਦੱਸਿਆ 2 ਥਣ ਨੇ ਵਕਤੀ ਤੌਰ ਕੋ ਨਹੀਂ ਕੱਢੇ ਸਾਨੂੰ ਰੋਜ਼ੀ ਲੱਭੀ ਏ ਤੇ ਜੀ ਬਹੁਤ ਮਿਹਰਬਾਨੀ ਅਸਾਂ ਸਾਹਿਬ ਲੋ ਜੀ ਵੀਡੀਓ ਹੁਣ ਜਿਹੜੀ ਏ ਲੰਮੀ ਹੋ ਗਈ ਏ ਨਾਰਾ ਮੇਰਾ ਜਿਆ ਨਾ ਉਹ ਅਲੀ ਦਾ ਸੀ ਨਾਰਾ ਲਾਨੇ ਆ ਇਹਦਾ ਮਿਲ ਕੇ ਜਵਾਬ ਦੇਣਾ ਭਰਾਵਾਂ ਨੇ ਜ਼ਿਆਦਾਤਰ ਜਿਹੜੀ ਐਕਸੀਰੀਅਲ ਦੇ ਲੋਕ ਨੇ ਨਾ ਜਿਹੜਾ ਮੈਂ ਨਾਰਾ ਲਾਨਾ ਨਾ ਅਲੀ ਦਾ ਉਹਦੀ ਵੀ ਬੰਦਿਆਂ ਨੂੰ ਤਕਲੀਫ ਆਵੇ ਠੀਕ ਏ ਹਕੀਕਤ ਬਾਤ ਏ ਵੇ ਇਹ ਮੈਂ ਹੈ ਉਹ ਸੁਨਤ ਵਾਲਾ ਜਮਾਤ ਨਾਲ ਤਲਕ ਰੱਖਣਾ ਉਂਝ ਮੌਲਾ ਪਾਈ ਤਨ ਪਾਕ ਦਾ ਘਰਾਣਾ ਜਿਹੜਾ ਉਹ ਸਾਰਿਆਂ ਵਾਤੇ ਸਾਂਝਾ ਇਹ ਬੰਦੇ ਫਿਰਕਾਬਾਜ਼ੀ ਬਣਾ ਦਿੱਤੀ ਇਹ ਬੰਦਿਆਂ ਉਂਝ ਹਕੀਕਤ ਤੌਰ ਤੇ ਵੇਖਿਆ ਜਾਏ ਤੇ ਉਹਨਾਂ ਦੀ ਵੱਡੀ ਸ਼ਾਨ ਪੂਰੀ ਦੁਨੀਆ ਦੇ ਨਾਂ ਕਦੀ ਕਿਸੇ ਦੀ ਹੋਈ ਏ ਤੇ ਨਾ ਹੋਣੀ ਏ ਠੀਕ ਏ ਉਹਨਾਂ ਤੇ ਵੀ ਲੋਕਾਂ ਜਿਹਨਾਂ ਮੁਸਲਮਾਨਾਂ ਹੀ ਜ਼ੁਲਮ ਕੀਤੇ ਨੇ ਠੀਕ ਏ ਹੁਣ ਵੀ ਆ ਮੁਸਲਮਾਨ ਨੇ ਜਿਨ੍ਹਾਂ ਮੇਰੇ ਖਿਲਾਫ ਪ੍ਰਾਪੋਗੰਡਾ ਕੀਤਾ ਮੈਂ ਅਲੀ ਨੂੰ ਮੰਨਣਾ ਮੈਂ ਅਲੀ ਨੂੰ ਮੰਨਦਿਆ ਰਹਿਣਾ ਮੈਂ ਅਲੀ ਦਾ ਨਾਰਾ ਲਾਉਂਦਿਆ ਰਹਿਣਾ ਜਿਸ ਬੰਦੇ ਨੂੰ ਵੀ ਤਕਲੀਫ ਹੈ ਰਹੀ ਰਵੇ ਇਹ ਸਾਡਾ ਜਿਹੜਾ ਨਾਰਾ ਇਹ ਅਲੀ ਦਾ ਲੱਗਦਾ ਹੀ ਰਹਿਣਾ ਨਾ ਚੂੜਿਆਂ ਆਖੇ ਮੱਝਾਂ ਗਾਵਾਂ ਨਹੀਂ ਮਰਦੀਆਂ ਦੇ ਰੱਬ ਦੀ ਜ਼ਾਤ ਤੇ ਤਾਂ ਹੀ ਇਹਨਾਂ ਗੱਲਾਂ ਲਈ ਲੈਣਾ ਜ਼ਿਆਦਤ ਨਵੀਂ ਵੀਡੀਓ ਫੇਰ ਭਰਾਵਾਂ ਅੱਗੇ ਹਾਜ਼ਰ ਹੋਵਾਂਦਾ ਨਵੇਂ ਜਾਨਵਰਾਂ ਨਾਲ ਕਈਆਂ ਬੰਦਿਆਂ ਨੂੰ ਇਹ ਵੀ ਤਕਲੀਫ ਹੁੰਦੀ ਹੈ ਵਾ ਬੜਾਈ ਸਾਹਿਬ 30 ਮਿੰਟ ਕਿਵੇਂ ਬੋਲ ਕਿਵੇਂ ਸਕਦੇ ਨੇ ਇਹ ਅੱਲਾਹ ਤਾਲਾ ਦੀ ਜ਼ਾਤ ਨੇ ਮੈਨੂੰ ਹੁਨਰ ਦਿੱਤੇ ਆ ਤੇ ਰੱਬ ਦੀ ਜ਼ਾਤ ਨੇ ਮੈਨੂੰ ਜ਼ਬਾਨ ਦਿੱਤੀ ਹੈ ਤੇ ਮੇਰੇ ਅੰਦਰ ਜਜ਼ਬਾ ਮੈਂ ਪੜਿਆ ਲਿਖਿਆ ਵਾਂ ਮੈਂ ਅਨਪੜ੍ਹ ਵੀ ਨਹੀਂ ਸਾਰੀਆਂ ਗੱਲਾਂ ਸਮਝਣਾ ਵਾਂ ਤੇ ਕੋਈ ਵੀ ਦਾਰੇ ਕੋਈ ਹੋਵੇ ਨਾ ਕੋਈ ਦਾਰੇ ਹਲਾਕ ਤੂੰ ਗੱਲ ਹਟ ਕੇ ਕਦੀ ਕੀਤੀ ਹੋਵੇ ਬੰਦਾ ਮੇਰੀ ਵੀਡੀਓ ਚੁੱਕ ਕੇ ਸਾਹਮਣੇ ਲੈ ਆਵੇ ਆਖੇ ਤੂੰ ਦਾਰੇ ਹਲਾਕ ਤੂੰ ਗੱਲ ਬਾਹਰ ਕੀਤੀ ਹੈ ਕਈਆਂ ਬੰਦਿਆਂ ਨੂੰ 2 ਦਿਨ ਡੰਗਰ ਜਾਨਵਰ ਵੇਚ ਸਕਣ ਨਾ ਚੰਗੇ ਤੇ ਤੀਸਰੇ ਦਿਨ ਉਹਨਾਂ ਦੀ ਵਾਹ ਹੋ ਰਹੀ ਹੁੰਦੀ ਹੈ ਮੈਂ ਅਜ ਤੱਕ ਕੋਈ ਵੀ ਗੱਲ ਵਾਹਖੋਰੀ ਨਹੀਂ ਕੀਤੀ ਆਪਣੇ ਜਾਨਵਰਾਂ ਦੇ ਮਤਲਬ ਰਹਿ ਕੇ ਗੱਲ ਕੀਤੀ ਇਹਨਾਂ ਗੱਲਾਂ ਲਈ ਲੈਣਾ ਜਾਦਤ ਨਵੀਂ ਵੀਡੀਓ 'ਚ ਫਿਰ ਭਰਾਵਾਂ ਅੱਗੇ ਹਾਜ਼ਰ ਹੋਵਾਂਦਾ ਨਵੇਂ ਜਾਨਵਰਾਂ ਨਾਲ ਬਾਤ ਮੇਰੀ ਹਮੇਸ਼ਾ ਖੜਕਦੀ ਰਹਿਣੀ ਹੈ ਤੇ ਚੈਨਲ ਮੇਰਾ ਉਤਾਂ 6 ਮਹੀਨਿਆਂ ਵੇਖ ਲਿਆ ਜੇ ਉਤਾਂ ਹੀ ਜਾਣਾ ਥੱਲੇ ਕਿਸੇ ਕੋ ਨਹੀਂ ਆਉਣਾ ਲਾ ਇਲਾਹ ਮੁਹੰਮਦ ਰਸੂਲਾ ਅੱਗੇ ਮੇਰੇ ਚੈਨਲ ਦੇ ਵੱਧੇ ਹਨ ਸਬਸਕ੍ਰਾਈਬਰ 30-40 ਹੁਣ ਮੇਰੇ 2-3 ਦਿਨਾਂ ਵਿੱਚ ਵਧਿਆ 300 ਜੋ ਮਰਜ਼ੀ ਜੇ ਕਰ ਲੋ ਇਹ ਵੱਧਾ ਹੀ ਜਾਣਾ ਨਾਰਾਏ ਹਾਦਰੀ ਜੈ ਹਿੰਦ।